ਦੋਸਤੋ ਪ੍ਰੋਗਰਾਮ ਟੌਰ ਪੰਜਾਬੀ ਦੇ ਵਿੱਚ ਤੁਸੀਂ ਅਨੇਕਾਂ ਹੀ ਕਲਾਕਾਰਾਂ ਦੇ ਨਾਲ ਗੱਲਾਂ ਬਾਤਾਂ ਵੇਖੀਆਂ ਅਤੇ ਸੁਣੀਆਂ ਅਤੇ ਬਹੁਤ ਸਾਰੇ ਸਾਹਿਤਕਾਰਾਂ ਦੇ ਨਾਲ ਵੀ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਪਰ ਇਹਨਾਂ ਦੇ ਨਾਲ ਨਾਲ ਜੋ ਸਾਡੇ ਇੱਥੋਂ ਦੇ ਲੋਕਲ ਪੋਲੀਟੀਸ਼ੀਅਨ ਨੇ ਜਿਨ੍ਹਾਂ ਦਾ ਸਾਡੇ ਨਾਲ ਕਾਫੀ ਮੇਲ ਜੋਲ ਹੈ, ਤਮਾਮ ਤੁਹਾਡੇ ਸਭ ਦੇ ਨਾਲ ਵੀ, ਅਤੇ ਜਦੋਂ ਕਿਤੇ ਸਬੱਬ ਬਣਦਾ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਦੀ ਆ ਕਿ ਨਵਾਂ ਕੀ ਹੋ ਰਿਹਾ ਕੈਨੇਡਾ ਦੇ ਵਿੱਚ, ਜਾਂ ਪੰਜਾਬੀਆਂ ਨੂੰ ਜਾਂ ਹਿੰਦੁਸਤਾਨੀਆਂ ਨੂੰ ਜਿਸ ਚੀਜ਼ ਦੀ ਲੋੜ ਹੈ ਉਹਦੇ ਮੁਤੱਲਕ ਉਹ ਕੀ ਕਰ ਰਹੇ ਨੇ, ਕਿੰਨੀ ਕੁ ਆਵਾਜ਼ ਬੁਲੰਦ ਕਰ ਰਹੇ ਨੇ ਹਾਊਸ ਦੇ ਵਿੱਚ ਜਾ ਕੇ। ਅੱਜ ਉਹ ਨੇਕ ਦਿਲ ਇਨਸਾਨ ਜਤੀ ਸਿੱਧੂ ਜੀ ਜੋ ਕਿ MP ਨੇ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ ਵਿੱਚ ਆਏ ਨੇ, ਅਸੀਂ ਉਹਨਾਂ ਨੂੰ ਜੀ ਆਨ ਕਹਿੰਦੇ ਹਾਂ। ਜੀ ਆਨ ਜਤੀ ਸਾਹਿਬ, ਬਹੁਤ ਮਿਹਰਬਾਨੀ ਜੀ ਨਿੱਜਲ ਸਾਹਿਬ, ਆਪਣਾ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਮੈਂ ਟੌਰ ਪੰਜਾਬ ਦੀ ਸਾਰੇ ਜਿੰਨੇ ਤੁਸੀਂ ਮੁੰਡੇ ਨਾਲ ਕੰਮ ਕਰਦੇ ਹੋ ਅਤੇ ਮੇਰਾ ਭਰਾ ਸਰਬਜੀਤ ਗੋਲਡਨ ਵੀਡੀਓ 'ਤੇ ਜਿਹੜੇ ਫੋਨ ਕਰਕੇ ਵਾਹਿਗੁਰੂ ਵਾਹਿਗੁਰੂ ਯਾਦ ਕਰਵਾਉਂਦੇ ਰਹਿੰਦੇ ਵੀ ਆਓ, ਤੁਸੀਂ ਇਲੈਕਸ਼ਨ ਤੋਂ ਪਹਿਲਾਂ ਵੀ ਆਏ ਸੀਗੇ, ਹੁਣ ਸਰੋਤਿਆਂ ਨੂੰ ਆ ਕੇ ਦੱਸੋ ਤੁਸੀਂ ਮੈਂਬਰ ਪਾਰਲੀਮੈਂਟ ਹੋ ਵੀ ਕਿਸ ਤਰ੍ਹਾਂ ਮਹਿਸੂਸ ਹੁੰਦਾ। ਤਾਂ ਤੁਹਾਡੇ ਸੱਦਾ ਪੱਤਰ 'ਤੇ ਮੈਂ ਸਰੋਤਿਆਂ ਦੇ ਨਾਲ ਅੱਜ ਰੂਬਰੂ ਹੋਣ ਆਇਆ, ਬਹੁਤ ਮਿਹਰਬਾਨੀ ਤੁਹਾਡੀ। ਸਿੱਧੂ ਸਾਹਿਬ, ਜਿਵੇਂ ਕਿ ਬਹੁਤ ਸਾਰੇ ਸਪੋਰਟਰਾਂ ਨੇ ਤੁਹਾਨੂੰ ਸਪੋਰਟ ਕੀਤੀ ਆ, ਵੋਟਰ ਵੀ ਤੁਹਾਡੇ, ਬਹੁਤ ਵਾਰ ਇੱਦਾਂ ਦੀਆਂ ਗੱਲਾਂ ਸਾਨੂੰ ਮਿਲਦੀਆਂ ਕਿ ਵੀ ਜਦੋਂ ਬੰਦਾ ਇਲੈਕਟ ਹੋ ਗਿਆ ਮੁੜ ਕੇ ਸਾਡੀ ਬਾਤ ਨਹੀਂ ਪੁੱਛਦਾ, ਕਿਹੋ ਜਿਹੀ ਸ਼ਿਕਾਇਤ ਤੁਹਾਡੇ ਵੋਟਰਾਂ ਦੀ ਤਾਂ ਨਹੀਂ ਤੁਹਾਡੇ ਹਲਕੇ ਦੇ ਵਿੱਚ? ਬਈ ਅੱਜ ਤੱਕ ਦੇਖੋ ਕੋਈ ਆਪਣਾ ਇੰਨਾ ਤਾਂ ਮੈਂ ਸਾਧੂ ਨਹੀਂ ਹਾਂ, ਦੇਖੋ 7 ਮਹੀਨੇ ਅਸੀਂ ਉੱਥੇ ਅੜਵੇ ਰਹਿੰਦੇ ਹਾਂ ਸਾਲ 'ਚੋਂ, 5 ਇੱਥੇ ਆਉਂਦੇ ਹਾਂ, ਤਾਂ ਵਿਆਹ ਸ਼ਾਦੀਆਂ ਪਰਿਵਾਰ ਦੇ ਕੰਮ ਕਾਰ ਥੋੜ੍ਹੇ ਬਹੁਤ 5 ਮਹੀਨਿਆਂ ਦੇ ਵਿੱਚ ਟਰਾਈ ਕਰਦੇ ਹਾਂ। ਮੈਂ ਕੋਸ਼ਿਸ਼ ਤਾਂ ਮੇਰੀ ਇਹੀ ਹੈ ਵੀ ਮੈਂ ਕੋਲਾਂਬਾ ਨਾ ਆਉਣ ਦੇਵਾਂ। ਸਵੇਰੇ ਉੱਥੇ ਰਾਤ ਨੂੰ 2 ਵਜੇ ਵੀ ਫੋਨ ਆ ਜਾਂਦਾ, ਆਪਣਾ 3 ਘੰਟੇ ਦਾ ਫਰਕ ਆ, ਕਹਿੰਦੇ ਵੀ ਆਪਣਾ ਸਿੱਧੂ ਇੱਥੇ ਆ ਕਿ ਉੱਥੇ ਆ, ਮੈਂ ਕਿਹਾ ਗੁਰੂ 2 ਵਜੇ ਤੜਕੇ ਦੇ, ਚੱਲ ਹੁਣ ਫੋਨ ਕਰ ਹੀ ਲਿਆ ਤਾਂ ਗੱਲ ਆਹ ਸੁਣਾ ਲਾ, ਸੋ ਅਕੋਮੋਡੇਟ ਕਰੀਦੀ ਹੈ, ਕੋਈ ਐਸੀ ਗੱਲ ਨਹੀਂ ਹੈ। ਕੋਸ਼ਿਸ਼ ਤਾਂ ਬੜੀ ਹੈ ਦੇਖੋ, ਜਿਹੜੇ ਕਰਕੇ ਮੈਂ ਇਲੈਕਟ ਹੋਇਆ ਅਤੇ ਮੈਂ ਇਲਾਕਾ ਨਿਵਾਸੀਆਂ ਦੀ ਹੈਲਪ ਕਰ ਸਕਾਂ ਔਰ ਪੰਜਾਬੀਆਂ ਦੀ ਸ਼ਾਨ ਉੱਚੀ ਕਰ ਸਕਾਂ। ਤਾਂ ਪਿਛਲੇ 10 ਮਹੀਨੇ ਦੇ ਵਿੱਚ ਮੈਂ ਕਹੂੰਗਾ ਵੀ ਇਸ ਗੱਲ 'ਚ ਕਾਮਯਾਬੀ ਰਹੀ ਹੈ ਆਪਣੀ। ਹਾਊਸ ਦੇ ਵਿੱਚ ਬੋਲਣ ਦਾ ਕਿਹੋ ਜਿਹਾ ਤਜਰਬਾ ਰਿਹਾ ਜਦੋਂ ਤੁਸੀਂ ਪਹਿਲੀ ਵਾਰੀ ਉੱਥੇ ਜਾ ਕੇ ਬੋਲੇ ਨਾ ਇਲੈਕਟ ਹੋ ਕੇ, ਅਤੇ ਕਿਵੇਂ ਲੱਗਿਆ ਉੱਥੇ? ਦੇਖੋ ਮੈਂ ਨਿੱਜਰ ਸਾਹਿਬ 25 ਸਾਲ ਤੋਂ ਕੋਈ ਅਦਾਰਾ ਨਹੀਂ ਜਿਹਦਾ ਮੈਂ ਬੋਰਡ ਆਫ ਡਾਇਰੈਕਟਰ, ਬੋਰਡ ਆਫ ਗਵਰਨਰਸ, ਪੁਲਿਸ ਕਮਿਸ਼ਨਰ, ਇਹ ਕੰਮ ਮੇਰੇ ਵਾਸਤੇ ਕੋਈ ਨਵਾਂ ਨਾ ਹੀ ਸੀਗਾ, ਵੱਡਾ ਸੀਗਾ। ਜਦੋਂ ਉੱਥੇ ਗਏ ਤਾਂ ਆਪਣਾ ਦੇਖੋ ਹਾਊਸ ਦੇ ਵਿੱਚ ਸਭ ਤੋਂ ਉੱਚੀ ਪਦਵੀ ਕੈਨੇਡਾ ਦੀ ਹੈਗੀ ਹੈ, ਉੱਥੇ ਜਾ ਕੇ ਅਸੀਂ ਇੰਡੀਆ ਦੇ ਜੰਮੇ ਹਾਂ, ਦੇਖੋ ਅਸੀਂ ਟਾਟਾਂ 'ਤੇ ਬਹਿ ਕੇ ਪੜ੍ਹੇ ਹਾਂ ਅਸੀਂ। ਸੋ ਪਰਮਾਤਮਾ ਨੇ, ਸੰਗਤ ਨੇ ਆਪਣਾ ਸੇਵਾ ਕਰਨ ਦਾ ਐਡਾ ਮੌਕਾ ਵੱਡਾ ਦਿੱਤਾ, ਉਹਦੇ ਵਾਸਤੇ ਮਨ ਗਦਗਦ ਹੋ ਗਿਆ ਵੀ ਵਾਹ ਵਾਹ ਵਾਹ, ਪਾਰਲੀਮੈਂਟ ਕੈਨੇਡਾ ਦੀ ਦੇ ਵਿੱਚ ਬੈਠੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਬੜੀ ਆਪਣਾ ਗੱਲ ਇਹ ਯਾਦ ਕਰਦਾ ਹੁੰਦਾ, ਜਿਸ ਕੇ ਮਸਤਕ ਭਾਗ 3 ਸੇਵਾ ਲਾਇਆ, ਭਾਈ ਮਸਤਕ ਦੇ ਵਿੱਚ ਸੀਗਾ, ਭਾਗ ਦੇ ਵਿੱਚ ਸੀਗਾ, ਤੁਸੀਂ ਸੇਵਾ ਲਾ ਤਾ ਔਰ ਮੈਂ ਬੜਾ ਖੁਸ਼ ਹਾਂ ਇਸ ਗੱਲ। ਕਿਹੜਾ ਤੁਸੀਂ ਇਸ਼ੂ ਉੱਥੇ ਉਠਾਇਆ ਜਾ ਕੇ ਜਿਹੜਾ ਮਤਲਬ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਹੋਵੇ? ਦੇਖੋ ਸਾਰਿਆਂ ਨੂੰ ਵੱਡਾ ਤਾਂ ਮੈਂ ਫੋਰਨ ਅਫੇਅਰਸ ਦੇ ਉੱਤੇ ਹੈਗਾ, ਕਮੇਟੀ ਦੇ ਉੱਤੇ, ਜਿਹੜੇ ਬਾਹਰਲੇ ਮੁਲਕਾਂ ਨੂੰ ਆਪਾਂ ਪੈਸੇ ਅਸੀਂ ਕੈਨੇਡਾ ਵਾਲੇ ਦਿੰਦੇ ਹਾਂ, ਉਹ ਚੱਲਦਾ ਰਹਿੰਦਾ, ਉਹ ਤਾਂ ਖੈਰ ਵੀਕ ਦੇ ਵਿੱਚ 2 ਮੀਟਿੰਗਾਂ ਕਰੀਦੀਆਂ। ਸਾਡਾ ਸਾਰਿਆਂ ਨੂੰ ਵੱਡਾ ਇਸ਼ੂ ਸੀਗਾ, ਇੱਥੇ 1 ਲੱਖ ਬੰਦੇ ਦੇ ਮੂਹਰੇ ਅਸੀਂ ਕਾਮਾ ਗਾਟਾ ਮਾਰੂ ਦੀ ਮਾਫ਼ੀ ਮੰਗਣ ਵਾਸਤੇ ਸਾਡੇ ਪ੍ਰਧਾਨ ਮੰਤਰੀ ਦੇ ਨਾਲ ਅਸੀਂ ਲਲਕਾਰੇ ਮਾਰੇ ਸੀ ਗਦਰੀ ਬਾਬਿਆਂ ਦੇ ਕੱਠ ਦੇ ਉੱਤੇ, ਉਹ ਇਸ਼ੂ ਚੱਲੀ ਜਾਂਦਾ ਸੀਗਾ। ਤਾਂ ਪ੍ਰਧਾਨ ਮੰਤਰੀ ਇਹ ਨਹੀਂ ਸੀ ਕਹਿੰਦਾ ਵੀ ਨਹੀਂ ਮੰਗਣੀ, ਪ੍ਰਧਾਨ ਮੰਤਰੀ ਕਿਸੇ ਡੇਟ 'ਤੇ ਨਹੀਂ ਸੀਗਾ ਖੜ੍ਹਦੀ ਗੱਲ, ਅਸੀਂ ਹਰੇਕ ਬੁੱਧਵਾਰ ਮਿਲਦੇ ਹਾਂ। ਉਹਦੇ ਗੋਰੇ MP ਵੀ ਸਾਡੇ ਨਾਲ ਸੀ, ਭਰਾ ਸਾਡੇ ਇੱਥੋਂ ਵਾਲੇ ਮੈਨੀਟੋਬਾ ਤੋਂ, ਆਪਣਾ ਇੰਟੈਰੀਓ ਤੋਂ, ਜਿਨ੍ਹਾਂ ਦੀਆਂ ਰਾਈਡਿੰਗਾਂ ਦੇ ਵਿੱਚ ਬੰਦੇ ਹੈਗੇ ਆਪਣੇ। ਤਾਂ ਫਿਰ ਫਾਈਨਲੀ ਥੋੜ੍ਹੇ ਵੱਡੇ ਭਰਾ ਨੂੰ ਇੱਕ ਗੱਲ ਸੁੱਝੀ, ਮੈਂ ਕਿਹਾ ਵੀ ਮਾਫ਼ੀ ਮੰਗਣ ਦੀ ਡੇਟ ਤਾਂ ਦੇ ਸਕਦਾ, ਡੇਟ ਦੇ ਦੇ, ਅਸੀਂ ਵਿਸਾਖੀ 'ਤੇ ਚਾਹੁੰਦੇ ਸੀ ਵੀ ਆ ਕੇ ਪ੍ਰਧਾਨ ਮੰਤਰੀ, ਅਸੀਂ ਸਾਰੇ ਵੱਡਾ ਇਕੱਠ, 3 ਲੱਖ ਬੰਦੇ ਦਾ ਇਕੱਠ ਹੋਇਆ ਇੱਥੇ, ਬਾਏ ਉੱਥੇ ਮਨਾਈਏ, ਪਰ ਉਹ ਡੇਟ ਪੋਸੀਬਲ ਨਹੀਂ ਸੀ ਕਿ ਕੋਈ ਕੰਟਰੀ ਵੱਡਾ ਕੰਮ ਜ਼ਿਆਦਾ, ਅਸੀਂ ਵੀ ਸਮਝ ਗਏ। ਪਰ ਫਿਰ ਉਹ ਗੱਲ ਚੱਲ ਗਈ ਸਾਡੀ, ਪਰ ਉਹ ਚੱਲੀ ਦੇਖੋ ਜੇ ਤੁਸੀਂ 17 ਬੰਦੇ ਉੱਥੇ ਭੇਜੇ, ਮੈਂ ਗਰੰਟੀ ਕਰਦਾ ਜੇ 2-4 ਬੰਦੇ ਹੁੰਦੇ ਤਾਂ ਸ਼ਾਇਦ ਬਾਈ ਕਾਮਾ ਗਾਟਾ ਮਾਰੂ ਦੀ ਮਾਫ਼ੀ ਅਸੀਂ ਨਾ ਹੀ ਮੰਗਾ ਸਕਦੇ ਹਜੇ।
ਅਤੇ ਕੋਈ ਇਹ ਰਿਪ੍ਰਜੈਂਟੇਸ਼ਨ ਦੀ ਜਿਹੜੀ ਸਾਰੀ ਖੇਡ ਆ, ਇਹ ਹੁਣ ਜੋ ਦੇਖਿਆ ਵੀ ਇੰਨੇ ਬੰਦੇ ਖੜ੍ਹੇ, 17 ਨਾਲ ਹੋਰ ਖੜ੍ਹੇ ਆ, ਫਿਰ ਆਪਾਂ ਨੂੰ ਉਸ ਵਿਸਾਖੀ ਜਿਹੜੀ ਉੱਥੇ ਮਨਾਈ ਸੀ ਅਸੀਂ ਪਾਰਲੀਮੈਂਟ ਦੇ ਵਿੱਚ, ਉਹਦੇ 'ਤੇ 18 May ਫਿਰ ਆਪਾਂ ਨੂੰ ਦਿੱਤੀ ਸੀ। ਉਰੇ ਤੁਸੀਂ ਦੇਖਿਆ ਵੀ ਦੁਨੀਆ ਦੇ ਉੱਤੇ ਆਪਣਾ ਬੱਲੇ ਬੱਲੇ ਹੋ ਗਈ ਇਸ ਗੱਲ ਦੀ, ਹੋਈ ਉਹ ਸਾਰੀ ਤੁਸੀਂ ਨੁਮਾਇੰਦੇ ਭੇਜੇ ਅਤੇ ਹੀ ਹੋ ਗਏ। ਅਸੀਂ ਆਪਣਾ ਸਾਊਥ ਏਸ਼ੀਅਨ ਰਲ ਆ ਕੇ ਵਿੱਚ ਜਿਹੜੇ ਸਾਡੇ ਭਰਾ ਹੈਗੇ ਜਿਹੜੇ ਨਹੀਂ ਪੰਜਾਬੀ ਬੋਲਦੇ, ਪਰ 17 ਤਾਂ ਅਸੀਂ ਹੈ ਨਾ ਆਪਣਾ ਠੇਠ ਪੰਜਾਬੀ ਵਾਲੇ, ਅਤੇ ਇਹ ਮੈਂ ਬੜਾ ਇਸ ਗੱਲ ਦਾ ਖੁਸ਼ ਹਾਂ ਇਸ ਗੱਲ 'ਤੇ। ਲੱਗਦੇ ਹੱਥ ਜਤੀ ਸਾਹਿਬ ਮੈਨੂੰ ਦੱਸੋ ਕਿ ਜਿਹੜਾ ਇਮੀਗ੍ਰੇਸ਼ਨ ਦੀ ਸਮੱਸਿਆ ਉਹ ਅੱਜ ਦੀ ਤਰੀਕ ਦੇ ਵਿੱਚ ਵੀ ਬਹੁਤ ਆ, ਕਿਉਂਕਿ ਬੜੇ ਚਿਰਾਂ ਤੋਂ ਅਪਲਾਈ ਕੀਤਾ ਲੋਕਾਂ ਨੇ ਆਪਣੇ ਪੇਰੈਂਟਸ ਦੇ ਲਈ, ਉਹ ਅਜੇ ਤੱਕ ਕੋਈ ਐਪਲੀਕੇਸ਼ਨ ਨਿਕਲਦੀ, 5-5, 6-6 ਸਾਲ ਹੋ ਗਏ ਆ। ਔਰ ਇਸ ਤੋਂ ਇਲਾਵਾ ਅਗਰ ਤੁਸੀਂ ਕਿਸੇ ਨੂੰ ਵਿਜ਼ਟਰ ਮੰਗਵਾਉਣਾ ਆ, ਉਹਦੇ ਲਈ ਵੀ ਉਹ ਬੜਾ ਘੜਿਆ ਘੜਿਆ ਜਿਹਾ ਜਵਾਬ ਹੈ, ਕਹਿੰਦੇ ਜੀ ਸੁਪਰ ਵੀਜ਼ੇ 'ਤੇ ਮੰਗਾ ਲਓ। ਇਹ ਦਿੱਕਤ ਕਦੋਂ ਕੁ ਤੱਕ ਦੂਰ ਹੋਊਗੀ ਮੈਨੂੰ ਇਹ ਦੱਸੋ ਜੀ। ਦੇਖੋ, ਕੋਸ਼ਿਸ਼ ਸਾਰੇ MPਆਂ ਦੀ ਬਹੁਤ ਜ਼ਿਆਦਾ ਆ। ਇਮੀਗ੍ਰੇਸ਼ਨ ਮਿਨਿਸਟਰ ਪਿਛਲੇ ਹਫ਼ਤੇ ਇੱਥੇ ਆਏ ਸੀਗੇ, ਇੱਥੇ ਮੂਹਰੇ ਬੈਠੇ ਸੀ ਆਪਣੇ, ਮੇਰਾ ਖਿਆਲ ਹੈ ਯੂਰਪ ਦੇ ਵਿੱਚ ਸੀਗੇ, ਉੱਥੇ ਸਾਰੇ ਦਿਨ ਦੀ ਮੀਟਿੰਗ ਹੋਈ ਆ। ਸਾਰਿਆਂ ਇਸ਼ੂਆਂ ਦੇ ਵਾਸਤੇ ਅੱਡੋ ਅੱਡੀ ਨਾ ਉੱਥੇ ਕਾਕਸ ਬਣੇ ਹੋਏ ਆ। ਜਿਵੇਂ ਅਸੀਂ BC ਵਾਲੇ 17 ਬੰਦੇ ਜਿਹੜੇ MP ਹਰੇਕ ਹਫ਼ਤੇ ਮਿਲਦੇ ਹਾਂ ਪਹਿਲਾਂ, ਉਹ ਜਿਹੜੇ ਇਸ਼ੂ ਉੱਥੇ ਡਿਸਕਸ ਹੁੰਦੇ ਆ, ਉਹ ਫਿਰ ਗਾਂ ਪ੍ਰਾਈਮ ਮਿਨਿਸਟਰ ਦੇ ਮੂਹਰੇ ਜਾ ਕੇ ਹਰੇਕ ਬੁੱਧਵਾਰ ਨੂੰ ਅਸੀਂ ਉਹ ਉੱਥੇ ਦੱਸ, ਜਿਵੇਂ ਆਹ 17 ਬੰਦੇ ਆ, ਸਾਡਾ ਸਾਂਝੀ ਇਸ਼ੂ ਆ। ਉਹਦੇ 'ਚ ਜਾਨ ਮਕੈਲਮ ਦੇ ਨਾਲ ਸਾਡੀ ਮੀਟਿੰਗ ਇਕੱਠਿਆਂ ਦੀ ਹੋਈ ਸੀ, ਤਾਂ ਅੰਟੈਰੀਓ ਨੇ ਪਹਿਲਾਂ ਤਾਂ ਇਮੀਗ੍ਰੇਸ਼ਨ ਕਾਕਸ ਬਣਾਇਆ, ਇੱਕ ਕਿਊਬਕ ਨੇ ਬਣਾਇਆ। ਤਾਂ ਮੈਂ ਇਹ ਸਵਾਲ ਕੀਤਾ ਸੀ, ਮੈਂ ਕਿਹਾ ਵੀ ਅਸੀਂ ਹੁਣ ਉਹਨਾਂ ਦੇ ਨਾਲ ਰਲੀਏ ਜਾਂ ਕਿੱਦਾਂ ਤੂੰ ਚਾਹੁੰਦਾ, ਮਿਨਿਸਟਰ ਨੂੰ ਪੁੱਛਿਆ ਸੀ। ਮਿਨਿਸਟਰ ਕਹਿੰਦਾ ਵੀ ਤੁਸੀਂ ਆਪਦਾ ਬਣਾਓ। ਉਹ ਫਿਰ ਮੈਂ ਇਸ ਗੱਲ ਨੂੰ ਬੜਾ ਆਪਦਾ ਸੁਭਾਗਾ ਸਮਝਦਾ ਕਿ ਸਾਰੇ MPਆਂ ਨੇ ਮੇਰਾ ਸਾਥ ਦਿੱਤਾ, ਤਾਂ ਅਸੀਂ 4 ਸੂਬੇ ਅਤੇ 1 ਟੈਰੀਟਰੀ ਜਿਹੜੀ ਹੈਗੀ ਹੈ, BC, ਅਲਬਰਟਾ, ਮੈਨੀਟੋਬਾ ਅਤੇ ਸਸਕੈਚਵਾਨ, ਜਿੰਨੇ MP ਆ ਇਹਦੇ 'ਚ, ਇਹ ਨਹੀਂ ਵੀ ਅਸੀਂ ਆਪਣੇ ਜਿੰਨੇ ਆਪਣੇ ਦੂਜੇ ਗੋਰੇ ਵੀ ਹੈਗੇ ਆ, ਅਤੇ ਯੂਕਨ ਟੈਰੀਟਰੀ ਦੇ ਉੱਤੋਂ ਅਸੀਂ 5 ਆਪਣਾ ਮੀਟਿੰਗ ਕਰਦੇ ਹਾਂ। ਮਹੀਨੇ ਬਾਅਦ ਮੈਂ ਮੀਟਿੰਗ ਸੱਦਦਾ ਹੁੰਦਾ, ਉਹਦੇ 'ਚ ਦੱਸੀਦਾ ਵੀ ਕਿਵੇਂ ਇਹਦਾ ਸੁਧਾਰ ਕਰੀਏ ਇਮੀਗ੍ਰੇਸ਼ਨ ਦਾ, ਅਤੇ ਉਹ ਫਿਰ ਮਿਨਿਸਟਰ ਨੂੰ ਮੈਂ ਆਪਦੇ ਲੈਟਰ ਹੈੱਡ 'ਤੇ ਲਿਖ ਕੇ ਸਾਰੇ ਉਹਦੇ ਮਿਨਟਸ ਹੈਗੇ ਆ ਉਹਨੂੰ ਦਈਦੇ ਵੀ ਆਹ ਸਾਡਾ ਹੈਗਾ ਮਸਲਾ, ਵੀ ਇਹਨੂੰ ਹੱਲ ਕਰ। ਜਾਨ ਮਕਲਮ ਦੇ ਹਿਸਾਬ ਨਾਲ ਸਾਲ ਦੇ ਐਂਡ ਤੱਕ ਕਾਫੀ ਸੁਧਾਰ ਕਰ ਦਾਂਗੇ ਇਹਦੇ 'ਚ। ਦੋ ਵੱਡੀਆਂ ਜਿਹੜੀਆਂ ਗੱਲਾਂ ਆਪਾਂ ਨੂੰ ਬੜਾ ਮਾਣ ਹੋਣਾ ਚਾਹੀਦਾ, ਇੱਕ ਤਾਂ ਜਿਹੜੇ ਮੈਰਿਜਸ ਹੈਗੀਆਂ ਆਪਣੀਆਂ ਸਪਾਊਸਸ ਜਿਹੜੇ ਆਪਾਂ ਕਰਨੇ ਸਪੋਂਸਰ, ਉਹ 6 ਮਹੀਨੇ 'ਤੇ ਲੈ ਆਉਣੀਆਂ, ਜਿਹੜਾ ਨਵੇਂ ਜਿਹੜੇ ਪੁਰਾਣੇ ਉਵੇਂ ਚੱਲਣਗੇ। ਨਵੇਂ ਜਿਹੜੇ ਕੇਸ ਹੋਣਗੇ, ਅੱਜ ਬੱਚੇ ਬੱਚੀ ਨੇ ਸਾਡੀ ਨੇ ਸ਼ਾਦੀ ਕੀਤੀ ਹੈ, 6 ਮਹੀਨੇ 'ਚ ਬੱਚਾ ਇੱਥੇ ਆਉਣਾ ਚਾਹੀਦਾ, ਉਹ ਅਨਾਊਂਸ ਕਰ ਦੇਣਾ ਫਾਲ ਤੋਂ ਪਹਿਲਾਂ ਕਰ ਦੇਣਾ। ਇੱਕ ਜਿਹੜੇ ਬੱਚੇ ਸਾਡੇ ਪੜ੍ਹਨ ਆਉਂਦੇ ਆ ਇੰਡੀਆ ਦੇ ਉੱਤੋਂ, ਜਿਹੜਾ ਵੀ ਉਹਨਾਂ ਨੇ ਡਿਗਰੀ ਡਿਪਲੋਮਾ ਦੇ ਬੇਸ ਦੇ ਉੱਤੇ ਇੱਥੇ ਆਏ, ਜਦੋਂ ਕੰਪਲੀਟ ਹੋ ਗਿਆ ਉਹ ਪੱਕੀ ਇਮੀਗ੍ਰੇਸ਼ਨ ਵਾਸਤੇ ਅਪਲਾਈ ਕਰ ਸਕਣ। ਇਹ ਦੋ ਬਹੁਤ ਵੱਡੀਆਂ ਅਕੰਪਲਿਸ਼ਮੈਂਟਸ ਹੈਗੀਆਂ ਮੇਰੇ ਹਿਸਾਬ ਦੇ ਨਾਲ। ਬਾਕੀ 10-11 ਸਾਲ ਦੇਖੋ ਸਿਸਟਮ ਜਿਹੜਾ ਪਹਿਲੀ ਪਾਰਟੀ ਨੇ ਜੈਮ ਕੀਤਾ ਪਿਆ, ਹਾਂਜੀ, ਇਮੀਗ੍ਰੇਸ਼ਨ ਤਾਂ ਚੱਲਣੀ ਨਹੀਂ ਦਿੱਤੀ ਪਹਿਲਾਂ, ਉਹਨੂੰ ਜਿਹੜਾ ਹੈਗਾ ਫਰੀ ਅਪ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਤਾਂ ਆਪਾਂ ਨੂੰ ਲੱਗਦਾ ਨਾ, ਪਰ ਕੋਸ਼ਿਸ਼ਾਂ ਬਹੁਤ ਤਕੜੀਆਂ ਜਾ ਰਹੀ। ਬੜੀ ਮਿਹਰਬਾਨੀ ਜੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਬਹੁਤ ਮਿਹਰਬਾਨੀ।